9 बजे की बात आती है। ਤਰੀਕ ਨੂੰ ਉਹਨਾਂ ਨਾਲ ਮਾੜਾ ਮੋਟਾ ਗਾਲੀ ਗਲੋਚ ਹੋਏ ਸੀਗੇ। ਹਾਂਜੀ, ਉਸ ਤੋਂ ਬਾਅਦ ਉਹ ਕਹਿੰਦੇ ਵੀ ਇਹਨੂੰ 6 ਨਵੰਬਰ ਤੋਂ 7 ਨਵੰਬਰ ਨੂੰ ਕਹਿੰਦੇ ਵੀ ਤੈਨੂੰ ਅਸੀਂ ਦਵਾਈ ਦੇ ਬਹਾਨੇ ਨੂੰ ਲੈ ਗਏ ਸੀਗੇ, ਕਹਿੰਦੇ ਵੀ ਤੂੰ ਇਹ ਸਾਡੇ 10 ਤਰੀਕ ਨੂੰ ਸਾਡੇ ਮਾਮਲਾ ਧਿਆਨ 'ਚ ਆਇਆ ਵੀ ਇਹ ਜਗਮੇਲ ਸਿੰਘ ਅਤੇ ਪੁੱਤਰ ਪ੍ਰੀਤਮ ਸਿੰਘ ਵਾਸੀ ਚੰਗਾਲੀ ਵਾਲਾ ਇਹਨੂੰ ਬੰਨ੍ਹ ਕੇ ਕੁੱਟਿਆ ਮਾਰਿਆ ਗਿਆ, ਇਹਨੂੰ ਪਿਸ਼ਾਬ ਵੀ ਪਾਇਆ ਗਿਆ, ਜਿਸ 'ਤੇ ਫੌਰਨ ਕਾਰਵਾਈ ਕਰ ਰਹੇ ਦੋ ਚਾਰ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਅਤੇ ਇਹ ਦੌਰਾਨ ਇਲਾਜ ਪਟਿਆਲੇ ਰੈਫਰ ਕੀਤਾ, ਪਟਿਆਲੇ ਤੋਂ ਰੈਫਰ ਹੋ ਕੇ ਪੀ ਜੀ ਚੰਡੀਗੜ੍ਹ ਆ ਗਿਆ ਸੀ ਅਤੇ ਇੱਥੇ ਵੀ ਪਤਾ ਲੱਗਿਆ ਜੀ ਦੋਨੇ ਲੱਤਾਂ ਜਿਹੜੀਆਂ ਸੀਗੀਆਂ ਉਹ ਕੰਢ ਮੁਖੀ ਉਹ ਕੱਟਣੀਆਂ ਪਈਆਂ ਨੇ ਅਤੇ ਇਸੇ ਦੌਰਾਨ ਇਲਾਜ ਜਿਹਦੀ ਮੌਤ ਹੋ ਗਈ ਹੈ। ਜਿਹੜੇ ਇਹ ਦੋਸ਼ੀ ਜਿਹੜੇ ਚਾਰੇ ਨੇ ਜਿਨ੍ਹਾਂ ਨੇ ਕਾਂਡ ਕੀਤਾ ਉਹ ਸਾਰੇ ਪੁਲਿਸ ਦੀ ਗ੍ਰਿਫਤ 'ਚ ਨੇ। ਨਹੀਂ ਕੋਈ ਪੁਰਾਣੇ ਰੰਜਨ ਸੀ, ਬਸ ਇਹਨਾਂ ਮਾੜੀ ਮੋਟੀ ਆਪਸ 'ਚ ਥੋੜ੍ਹੀ ਗਾਲੀ ਗਲੋਚ ਆ ਸੀ ਪਹਿਲਾਂ ਮਾੜਾ ਮਾਮਲਾ ਜੋ ਸਾਹਮਣੇ ਵੀ ਪਹਿਲਾਂ ਉਹਨੂੰ ਗਾਲਾਂ ਕੱਢੀਆਂ ਸੀਗੀਆਂ, ਗਾਲਾਂ ਕੱਢ ਕੇ ਉਹਨੇ ਰਜੇ ਨੂੰ ਘਰੇ ਲੈ ਗਏ, ਘਰੇ ਜਾ ਕੇ ਬੰਨ੍ਹ ਕੇ ਉਹਨੂੰ ਕੁੱਟਮਾਰ ਕੀਤੀ। ਪਰਿਵਾਰ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਪਹਿਲਾਂ ਵੀ ਇਹਦੇ ਭਾਈ ਨਾਲ ਵੀ ਕਰਦੇ ਕੁਛ ਹੋਇਆ ਸੀਗਾ, ਇੱਦਾਂ ਦਾ ਕੋਈ ਨਹੀਂ ਸਾਡੇ ਧਿਆਨ 'ਚ, ਸਾਡੇ ਧਿਆਨ 'ਚ ਨਹੀਂ ਕੋਈ ਹਾਲੇ ਭਾਈ। ਹਾਂ ਬਸ ਦੋਸ਼ੀ ਹੋ ਗਿਆ, ਸਾਨੂੰ ਇਹ ਗਾਲਾਂ ਕੱਢਦਾ ਜੀ ਤਾਂ ਵੀ ਅਸੀਂ ਕੁੱਟਮਾਰ ਕੀਤੀ ਹੈ, ਬਸ ਇੰਨੀ ਗਾਲੀ ਗਲੋਚ ਆ ਦੁਆ ਧਾਰਾ ਜੀ। ਅਸੀਂ ਹੁਣ ਪਹਿਲਾਂ ਅਸੀਂ 365 308 342 334 SC ਐਕਟ ਵੀ ਲਾਇਆ ਸੀ ਨਾ ਅਤੇ ਉਹ ਤਾਂ ਪਰਚਾ ਦੇ ਗਏ, ਹੁਣ ਜਿਹਦੀ ਅੱਜ ਡੈਥ ਹੋ ਗਈ ਅੱਜ ਦੇ ਜੁਰਮ 302 'ਚ ਵਾਧਾ ਕਰਤਾ, ਨਹੀਂ ਉਹਦਾ ਕੋਈ ਪਿੰਡ ਨਹੀਂ, ਉਸੇ ਪਿੰਡ ਦੇ ਨੇ ਤੁਸੀਂ, ਉਸੇ ਪਿੰਡ ਦੇ ਨਾਲ। ਹਾਂਜੀ ਪਛਾਣਾ। ਮੇਰੇ ਨਾਲ ਤਾਂ ਪਿਆਰ ਸੀ, ਜੁੱਤੀਆਂ ਲਾ ਦਿੰਦੇ ਬਾਈ ਉਹਦੇ।
ਉਹਨੂੰ ਪਿੰਡ 'ਚ ਫੇਰ ਲੈਂਦੇ ਵੀ ਤਾਂ ਗਾਲਾਂ ਕੱਢੀਆਂ ਨੇ ਦਾਖਲ ਕਰਾਇਆ ਵਿਚਾਰਾ ਪਿੰਡ ਗਈ ਹੋਈ ਸੀ ਮੈਂ ਤਾਂ ਜੀ ਮੇਰੇ ਪੇਕੇ ਗਏ ਹੋਈ ਸੀ ਲੈ ਕੇ ਬੱਚਿਆਂ ਨੂੰ ਮੈਨੂੰ ਕੀ ਪਤਾ ਸੀ ਵੀ ਉਹ ਪਾਪੀ ਮੇਰੇ ਮਗਰੋਂ ਇਹ ਹਾਲ ਕਰਨਗੇ ਉਹਦੀ ਹੋਈ ਹੈ ਜੀ ਮੈਨੂੰ ਤਾਂ ਪਿੰਡੋਂ ਫੋਨ ਆਇਆ ਵੀਰੇ ਸਾਡੇ ਚੰਗਾਲੀ ਵਾਲੇ ਤੋਂ ਕਹਿੰਦੇ ਵੀ ਜੱਗਾ ਉਹਨਾਂ ਨੇ ਬਾਨਣ ਲਿਆ ਕਹਿੰਦੇ ਅਮਰਜੀਤ ਕਿਆ ਨੇ ਜਾ ਕੇ ਤੇ ਮੈਂ ਦੋ ਦਿਨ ਘਰੇ ਬੈਠੀ ਰਹੀ ਆਪਦੇ ਮੁੰਡੇ ਕੋਟਲੇ ਵੀ ਮਾੜਾ ਮੋਟਾ ਚੱਲ ਘਰਾਂ ਦੇ ਵਿੱਚ ਹੁੰਦੀ ਰਹਿੰਦੀ ਨੇ ਇੰਨੀ ਕੁ ਗੱਲ ਦਾ ਕੀ ਉਹ ਹੈ ਤੀਜੇ ਦਿਨ ਵੀਰ ਜੀ ਮੈਨੂੰ ਫਿਰ ਫੋਨ ਕਰਤਾ ਕਹਿੰਦੇ ਵੀ ਛੇਤੀ ਆ ਜਾ ਵੀ ਜੱਗੇ ਨੂੰ ਸੰਗਰੂਰ ਲੈ ਕੇ ਆ ਰਿਹਾ ਮੈਂ ਸਿੱਧੀ ਵੀਰੇ ਮਲੇਰਕੋਟੇ ਤੋਂ ਇੱਥੇ ਸੰਗਰੂਰ ਵੱਜੀ ਸੰਗਰੂਰ ਤੋਂ ਵੀਰੇ ਅਸੀਂ ਦੋ ਤਿੰਨ ਦਿਨ ਉੱਥੇ ਰੱਖਿਆ ਫਿਰ ਕਹਿੰਦੇ ਉਹ ਵੀ ਲੱਤਾਂ ਕੱਟਣੀਆਂ ਪੈਣਗੀਆਂ ਸੰਗਰੂਰ ਵਾਲੇ ਸਾਨੂੰ ਕਹਿੰਦੇ ਅਸੀਂ ਉੱਥੇ ਵੀ ਨਹੀਂ ਯਕੀਨ ਕੀਤਾ ਅਸੀਂ ਫਿਰ ਇੱਥੇ ਰਜਿੰਦਰਾ ਹੱਥ ਆਲ ਲਏ ਜੀ ਰਜਿੰਦਰਾ ਵਾਲੇ ਵੀ ਸਾਨੂੰ ਕਹਿੰਦੇ ਲੱਤਾਂ ਕੱਟਣੀਆਂ ਪੈਣਗੀਆਂ ਦੋ ਤਿੰਨ ਦਿਨ ਜੀ ਅਸੀਂ ਪਟਿਆਲੇ ਰੱਖਿਆ ਰਜਿੰਦਰਾ 'ਚ ਫਿਰ ਸਾਨੂੰ ਪਟਿਆਲੇ ਜੀ ਪੀ ਜੀ ਆਈ ਭੇਜਤਾ ਸਾਨੂੰ ਅਸੀਂ ਕਿਹਾ ਵੀ ਇਹਨਾਂ ਨੇ ਵੀ ਸਾਨੂੰ ਇਹ ਦੱਸਿਆ ਡਾਕਟਰਾਂ ਨੇ ਕਹਿੰਦੇ ਜੀ ਇਹਦਾ ਲੱਤਾਂ ਹੈ ਨਹੀਂ ਦੋਨੇ ਕੰਮ ਨਹੀਂ ਕਰਦੀਆਂ ਅਸੀਂ ਕਿਹਾ ਸਾਡੇ ਭਾਈ ਦੀ ਜਾਨ ਬਚ ਜੂ ਚੱਲ ਅਸੀਂ ਵੀ ਫੌੜੀਆਂ 'ਤੇ ਤੁਰਨ ਲਾ ਦਾਂਗੇ ਲੱਤਾਂ ਜੀਆਂ ਦੂਜੀਆਂ ਲਵਾ ਦਾਂਗੇ ਵੀ ਸਾਨੂੰ ਸਾਡਾ ਭਾਈ ਚਾਹੀਦਾ ਵੀਰੇ ਸਾਡਾ ਭਾਈ ਤਾਂ ਦੁਨੀਆ ਛੱਡ ਕੇ ਵੱਗ ਗਿਆ ਸਾਨੂੰ ਕਾਰਵਾਈ ਪਤਾ ਨਹੀਂ ਪਤਾ ਅਸੀਂ ਦੌਰੀ ਬੈਠਾਂਗੇ ਕਹਿ ਕਿੰਨਾ ਸਾਨੂੰ ਤਾਂ ਹਫ਼ਤੇ ਵਾਂਗੂ ਹੋ ਰਿਹਾ ਤਾਲਾਂ ਦੇ ਵਿੱਚ ਫਿਰਦਿਆਂ ਨੂੰ
ਕਰਨੇ ਚਾਹੀਦੇ।